ਹੈਲੋ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube ਚੈਨਲ ਰੋਇਲ ਪੇਂਡੂ ਤੇ ਅੱਜ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਜ਼ਰੂਰ ਕਹੂੰਗਾ ਕਿ ਸਾਡਾ ਚੈਨਲ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਸਾਡੀ ਦੂਸਰੀ ਵੀਡੀਓ ਆ ਪਲੀਜ਼ ਚੈਨਲ ਨੂੰ ਸਪੋਰਟ ਕਰੋ। ਤੇ ਅੱਜ ਦਾ ਮੇਰਾ ਵੀਡੀਓ ਬਣਾਉਣ ਦਾ ਟੌਪਿਕ ਇਹ ਆ ਵੀ ਅਸੀਂ ਜਿਹੜਾ ਆਪਾਂ ਟਿਕਟੋਕ ਵਗੈਰਾ ਤੇ ਵੀਡੀਓ ਸ਼ੂਟ ਕਰਦੇ ਹਾਂ ਉਹ ਜਿਹੜੀ ਬੈਕਗਰਾਊਂਡ ਤੇ ਟਰੀ ਹੁੰਦੀ ਆ ਉਹਦਾ ਆਪਾਂ ਕਲਰ ਕਿਵੇਂ ਚੇਂਜ ਕਰ ਸਕਦੇ ਹਾਂ। ਜਿਵੇਂ ਕਿਸੇ ਨੇ ਕੀਤਾ ਹੁੰਦਾ, ਵੱਡੇ ਯੂਜ਼ਰਸ ਨੇ ਵੀ ਕਰਦੇ ਨੇ ਟਰਾਈ, ਉਹਨਾਂ ਨੂੰ ਬਹੁਤ ਮਿਲੀਅਨਸ 'ਚ ਲਾਈਕ ਵੀ ਆਉਂਦੇ ਨੇ ਤੇ ਤੁਸੀਂ ਵੀ ਉਵੇਂ ਦੀ ਵੀਡੀਓ ਆਸਾਨੀ ਨਾਲ ਬਣਾ ਸਕਦੇ ਹੋ ਬਿਨਾਂ ਕਿਸੇ ਦਿੱਕਤ ਤੋਂ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਵੀ ਉਹ ਵੀਡੀਓ ਕਿਵੇਂ ਬਣਾ ਸਕਦੇ ਹੋ। ਉਹਦੇ ਲਈ ਸਿਰਫ ਤੁਹਾਨੂੰ ਇੱਕ ਐਪ ਦੀ ਲੋੜ ਆ, ਉਹਦਾ ਨਾਮ ਹੈਗਾ 3D ਲੂਟ। ਉਹ ਹੈਗੀ ਪਲੇ ਸਟੋਰ 'ਤੇ ਅਵੇਲੇਬਲ 3D LUT ਲੂਟ, ਠੀਕ ਹੈ। ਉਹ ਤੁਸੀਂ ਡਾਊਨਲੋਡ ਕਰ ਲੈਣੀ ਹੈ ਪਲੇ ਸਟੋਰ ਤੋਂ ਤੇ ਉਹਨੂੰ ਓਪਨ ਕਰਕੇ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਇੰਟਰਫੇਸ ਜ਼ਰੂਰ ਆਊਗਾ ਉਹਦੇ ਮੂਹਰੇ। ਤੇ ਉੱਥੇ ਤੁਸੀਂ ਆਪਣੀ ਗੈਲਰੀ 'ਚੋਂ ਜਿਹੜੀ ਵੀਡੀਓ ਦੀ ਟਰੀ ਦਾ ਕਲਰ ਚੇਂਜ ਕਰ ਸਕਣਾ ਜਾਂ ਗਰੀਨਰੀ ਦਾ ਕਲਰ ਚੇਂਜ ਕਰਨਾ ਚਾਹੁੰਦੇ ਹੋ ਉਹ ਤੁਸੀਂ ਓਪਨ ਕਰ ਲੈਣੀ ਹੈ ਵੀਡੀਓ ਦੇ ਵਿੱਚ। ਤੇ ਉਰੋਂ ਤੁਸੀਂ ਕੰਟਰਾਸਟ ਵਗੈਰਾ ਸੈਚੂਰੇਸ਼ਨ ਸਾਰੀ ਸੈੱਟ ਕਰ ਸਕਦੇ ਹੋ ਤੇ ਅੱਗੇ ਤੁਹਾਨੂੰ ਉੱਪਰ ਲੂਟ ਦਾ ਆਪਸ਼ਨ ਦਿਖ ਉਰੋਂ ਤੁਸੀਂ ਸਾਰਾ ਆਪਣਾ ਕੰਟਰਾਸਟ, ਵਾਈਟ ਬੈਲੈਂਸ, ਸੈਚੂਰੇਸ਼ਨ ਸਾਰੀ ਚੇਂਜ ਕਰ ਸਕਦੇ ਹੋ ਆਪਣੇ ਹਿਸਾਬ ਨਾਲ। ਦਿਖ ਰਿਹਾ ਹੋਵੇ ਉਹ 'ਤੇ ਕਲਿੱਕ ਕਰਨਾ ਤੇ ਥੱਲੇ ਥੋੜਾ ਅੱਗੇ ਸਕਰੋਲ ਕਰਕੇ ਨਾ ਟੌਪ 25 ਲੂਟਸ ਆਉਣਗੇ। ਥੋੜੀ ਲੋਡਿੰਗ ਹੋ ਕੇ ਟੌਪ 25 ਆਉਣਗੇ। ਆ ਦੇਖੋ ਇਹ ਆ ਗਏ ਨੇ ਤੇ ਇਹਦੇ ਵਿੱਚ ਦੇਖ ਲਓ ਤੁਸੀਂ ਜਿਹੜਾ ਮਰਜ਼ੀ ਕਲਰ ਸਿਲੈਕਟ ਕਰ ਸਕਦੇ ਹੋ। ਪਿੰਕ ਹੈ, ਰੈੱਡ, ਬਲੂ, ਜਿਹੜਾ ਵੀ ਤੁਸੀਂ ਚਾਹੋ ਉਹ ਵੀ ਕਰ ਸਕਦੇ ਹੋ। ਉਰੋਂ ਤੁਸੀਂ ਜਿਹੜਾ ਵੀ ਚਾਹੋ ਉਹ ਆਪਣੀ ਮਰਜ਼ੀ ਨਾਲ ਸਿਲੈਕਟ ਕਰ ਸਕਦੇ ਹੋ। ਜਦ ਤੁਸੀਂ ਉਹਦੇ ਨਾਲ ਸੈਟਿਸਫਾਈ ਹੋ ਗਏ ਵੀ ਜਿਹੜਾ ਤੁਹਾਨੂੰ ਵਧੀਆ ਲੱਗਿਆ, ਉਸ ਤੋਂ ਬਾਅਦ 'ਚ ਉੱਤੇ ਜਿਹੜਾ ਰਾਈਟ ਕਾਰਨਰ 'ਤੇ ਅਪ ਸਾਈਡ ਟਿਕ ਹੈ ਨਾ ਉਹਨੂੰ ਕਲਿੱਕ ਕਰ ਸਕਦੇ ਹੋ। ਉਸ ਤੋਂ ਬਾਅਦ 'ਚ ਇਹ ਵਾਲੀ ਵੀਡੀਓ ਜਿਹੜੀ ਹੈਗੀ ਤੁਹਾਡੀ ਉਹ ਤੁਹਾਡੇ ਫ਼ੋਨ ਦੀ ਗੈਲਰੀ 'ਚ ਸੇਵ ਹੋ ਜਾਏਗੀ। ਇਹ ਅੱਜ ਮੈਂ ਤੁਹਾਨੂੰ ਤਰੀਕਾ ਦੱਸਿਆ ਵੀ 3D ਲੂਟ ਤੋਂ ਤੁਸੀਂ ਟਰੀ ਜਾਂ ਗਰੀਨਰੀ ਦਾ ਕਲਰ ਚੇਂਜ ਕਿਵੇਂ ਕਰ ਸਕਦੇ ਹੋ। ਪਰ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਦੱਸੂਗਾ ਵੀ ਤੁਸੀਂ ਕਾਈਨ ਮਾਸਟਰ ਨਾਲ ਸੌਖੀ ਤੋਂ ਸੌਖਾ ਕਿਵੇਂ ਤੁਸੀਂ ਟਰੀ ਦਾ ਕਲਰ ਚੇਂਜ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਬਸ ਇੰਨਾ ਹੀ। ਮੇਰੀ ਇਹ ਚੈਨਲ ਵਿੱਚ ਤੁਹਾਨੂੰ ਇੱਕ ਗੱਲ ਖਾਸ ਹੈ, ਨੋ ਬਕਵਾਸ ਹੈ, ਸਿਰਫ ਮੁੱਦੇ ਦੀ ਗੱਲ ਹੁੰਦੀ ਹੈ। ਬਾਕੀ ਯੂਟਿਊਬਰਸ ਨਹੀਂ ਹੁੰਦਾ, ਕੁਛ ਨਾ ਕੁਛ ਮੂਹਰੇ ਕਹਿ ਕੇ ਵੀਡੀਓ 10 ਮਿੰਟ ਲੰਬੀ, 15 ਮਿੰਟ ਲੰਬੀ ਕਰ ਦਿੰਦੇ ਨੇ। ਪਰ ਉਹ 'ਚ ਮੇਨ ਟੌਪਿਕ ਇੰਨਾ ਕੀ ਹੁੰਦਾ, ਸਿਰਫ 5 ਜਾਂ 15 ਸਕਿੰਟ ਦਾ ਟੌਪਿਕ ਮੇਨ ਹੁੰਦਾ ਉਹ 'ਚ। ਬਾਕੀ ਸਾਰਾ ਉਹ ਆਪਣੀਆਂ ਗੱਲਾਂ ਮਾਰ ਕੇ ਆਪਣਾ ਵਾਚ ਟਾਈਮ ਵਧਾਉਂਦੇ ਨੇ। ਪਰ ਇਹ ਚੈਨਲ ਤੁਹਾਨੂੰ ਐਵੇਂ ਨਹੀਂ ਮਿਲੂਗਾ, ਨੋ ਬਕਵਾਸ, ਓਨਲੀ ਮੁੱਦੇ ਦੀ ਗੱਲ। ਤਾਂ ਬਾਏ ਬਾਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਤੇ।